कृषि कानूनों के खिलाफ दिल्ली सीमा पर पिछले 6 माह से संघर्ष कर रहे किसानों का बुधवार को एक बार फिर से केंद्र सरकार के खिलाफ गुस्सा फूटा। किसानों ने जगह जगह रोष प्रदर्शन किए और केंद्र सरकार तथा प्रधानमंत्री के पुतले फूके। बाकी राज्यपाल की अगुवाई में किसानों ने झंडियाला मंच की, जालंधर छावनी, दशहरा ग्राउंड, पूडा कॉम्प्लेक्स, नज़दीक डीसी ऑफिस, झंडू सिंगा, जमशेर खास और समराय में रोष प्रदर्शन किया। इसके अलावा संविधान चौक में भी किसानों और कचहरी चौक में एडवोकेट राजेंद्र मंड की अगुवाई में वकीलों ने रोष प्रदर्शन कर पुतले फूके। इसके अलावा नकोदर, नूर महल, फिलौर, किशनगढ़, दोसांझ कला, शाहकोट, करतारपुर, बोकपुर सहित अन्य जगह पर कृषि सुधार कानूनों के खिलाफ विरोध प्रदर्शन किए गए। तस्वीरों में आपको दिखा रहे हैं कि इस तरीके से ग्राउंड में कृषि कानूनों के खिलाफ पुतले फूके जा रहे हैं और सरकार के खिलाफ प्रदर्शन किए जा रहे हैं। देखिए जलंधर से ईशान जुनेजा, देवराज, अखिल सूद और देवेंद्र की पूरी रिपोर्ट। सरकार का घाव करते रहेंगे, जिन्ना चेहरे किन्ने काले को वापस नहीं देने दी, अभी हमेशा इन्हों का विरोध करते लोगों सामने कथा सह पेश किया जाएगा ताकि मोदी सरकार से करना चाह रही है पेश किए जाए अगों तो जोड़ा ये दावा करते कि हिंदुस्तान अग लगन वाले जागृत हो रहा अज किसान पहल के आधार से लड़ाई मोहरे होकर लड़ रहा और लड़ूगा इस देश की दिशा बदल के रख दूंगा। वाहेगुरु जी का 7 साल अच पूरे हो गए। मैं तो पूछ रहा 7 साल के कारगुजार नू केंद्र दी मोदी सरकार दे नू किस तरह देख बिल्कुल नल 0% 0% विकास अज सेहत सहूलतां दी घाट आ लोग मर रहे ने अज किसे पासे राशन नहीं मिल रहा डीजल जड़ा आ 100 रुपये नू पहुंच गया पेट्रोल 100 दे लागे चल गया आ अज केड़े हालातां दे विच सरकार चल रही आ इस करके देखिया तुसीं इत्थे आ मुल्क दे विच भुखमरी पै जाणी आ मजदूर की खाऊगा दुकानदार की कसाऊगा किसान बार्डरां दे बह के मर रहा उह कमा के अपने बच्चे दे पालन पोषण कर मोदी साहब कहिंदे फोन करांगे फोन आउण दी आस हैगी लास्ट सवाल देखो फोन का जे करूगा ना किसान जथेबंदियां पहला चिट्ठी पाई आ किसान जथेबंदियां जानगियां पर जानगियां इस शर्त जे कानून रद्द करनगे फिर इन्हां सहमति करके आउणगे जे नहीं रद्द करनगे ते किसान वापस अपने ये मोर्चे जाण के टटणगे उन्ना चिर ठोक के रखांगे जिन्ना चिर ये काले कानून रद्द नहीं कर देंदे। हाँ जी वाहेगुरू जी का खालसा वाहेगुरू जी फतेह। अज कौंपरी बाग चौंक दे विच श्रोमणी अकाली दल ने समुचे अकाली दल लीडर की शिप ने अज मोदी सरकार केंद्र सरकार नूं कालियां झंडियां दिखाईयां और पंजाब पूरे देश दे विच काले झंडे अज पूरे देश च दिखाए जाएंगे क्योंकि इस करके कालियां झंडियां अज दिखाईयां क्योंकि 3 काले कानून ये वापस नहीं आ रहे। किसानां दे हक च श्रोमणी अकाली दल मोढ़े नाल मोढ़ा लग खड़े आ। अज श्रोमणी अकाली दल दे जलंधर दे प्रधान कुलवंत सिंह मन्नन की रहनमई हेठ ये जिहड़ा प्रोग्राम कौंपनी बाग दे विच चौंक दे विच पूरा अकाली दल दे वर्कर आए आ
ਉਹਦੇ ਵਿੱਚ ਮੇਰੇ ਨਾਲ ਰਣਜੀਤ ਸਿੰਘ ਰਾਣਾ ਜੀ, ਗੋਲਡੀ ਭਾਟੀਆ ਜੀ ਔਰ ਮੇਰੇ ਵੀਰ ਰਣਜੀਤ ਸਿੰਘ ਜੀ, ਹੋਰ ਜਿੰਨੇ ਵੀ ਸਾਰੇ ਸੀਨੀਅਰ ਲੀਡਰਸ਼ਿਪ ਜਿਹੜੇ ਹੋਏ ਆ, ਕੀਮਤੀ ਭਗਤ ਜੀ, ਔਰ ਮੈਂ ਇਹ ਦੱਸਣਾ ਚਾਹੁੰਦਾ ਅਸੀਂ ਸ਼੍ਰੋਮਣੀ ਅਕਾਲੀ ਦਲ ਉਹਨਾਂ ਚਿਕਰ ਚੁੱਪ ਕਰਕੇ ਨਹੀਂ ਬੈਠੂਗਾ ਜਿੰਨਾ ਚਿਕਰ ਤਿੰਨ ਕਾਲੇ ਕਾਨੂੰਨ ਵਾਪਸ ਨਹੀਂ ਲੈ ਜਾਂਦੇ। ਇਸੇ ਕਰਕੇ ਅੱਜ ਕਾਲੀਆਂ ਝੰਡੀਆਂ ਦਿਖਾ ਕੇ ਇਹਨਾਂ ਨੂੰ ਦੁੱਖ ਪ੍ਰਗਟ ਕੀਤਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੇ ਨਾਲ ਪੂਰਾ ਸਮਰਥਨ ਕਰਦੇ ਹਾਂ। ਅੱਜ ਅਸੀਂ ਕਿਸਾਨਾਂ ਦੇ ਪੱਖ 'ਚ ਔਰ ਸੈਂਟਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ 6 ਮਹੀਨੇ ਤੋਂ ਕਿਸਾਨ ਆਪਣੇ ਘਰ ਛੱਡ ਕੇ ਬਾਰਡਰਾਂ 'ਤੇ ਬੈਠੇ ਆ, ਪਰ ਇਹ ਸਰਕਾਰ ਨੇ ਉਹਨਾਂ ਦੀ ਕੋਈ ਸਾਰ ਨਹੀਂ ਲਈ। ਜਿੱਥੇ ਇੰਨੀ ਮਹਾਂਮਾਰੀ ਫੈਲੀ ਆ, ਇੰਨੀ ਬਿਮਾਰੀ ਫੈਲੀ ਆ, ਪਰ ਉਹ ਆਪਣੇ ਹੱਕਾਂ ਲਈ ਡਟੇ ਆ, ਪਰ ਸਰਕਾਰ ਨੂੰ ਕੋਈ ਵੀ ਇਹਨਾਂ ਦਾ ਖਿਆਲ ਨਹੀਂ ਹੈਗਾ। ਲੋਕਾਂ ਨੇ ਆਪਣੇ ਘਰ ਬਾਰ ਛੱਡਤੇ ਆ, ਸਰਕਾਰ ਆਪਣੀਆਂ ਜਿੱਥੇ ਸੈਂਟਰ ਸਰਕਾਰ ਵੀ ਆਪਣੀਆਂ ਜੰਮਦੀਆਂ ਚਲਾ ਰਹੀ ਆ, ਉੱਥੇ ਪੰਜਾਬ ਸਰਕਾਰ ਵੀ ਆਪਣੇ ਕਾਟੋ ਕਲੇਸ਼ ਪਈ ਆ, ਉਹਨਾਂ ਨੂੰ ਵੀ ਕੋਈ ਫਿਕਰ ਨਹੀਂ ਹੈਗਾ। ਸੋ ਅੱਜ ਅਸੀਂ ਹਾਹ ਦਾ ਨਾਰਾ ਮਾਰਨ ਆਏ ਹਾਂ ਕਿ ਜਲਦੀ ਤੋਂ ਜਲਦੀ ਸਰਕਾਰ ਇਹਨਾਂ ਦਾ ਹੱਥ ਫੜੇ ਔਰ ਇਹਨਾਂ ਦੇ ਕਾਲੇ ਕਾਨੂੰਨ ਵਾਪਸ ਕੀਤੇ ਜਾਣ, ਇਹ ਆਪਣੇ ਘਰਾਂ 'ਚ ਜਾ ਸਕਣ। ਫਾਰਮਰ ਜੁਆਇੰਟ ਸੈਕਟਰੀ ਡਿਸਟ੍ਰਿਕਟ ਬਾਰ ਐਸੋਸੀਏਸ਼ਨ। ਸੋ ਅੱਜ ਅਸੀਂ ਸਾਰੇ ਵਕੀਲ ਭਰਾ ਜਿਹੜਾ ਅੱਜ ਦਾ ਮੁੱਦਾ 32 ਕਿਸਾਨ ਯੂਨੀਅਨ ਨੇ, ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਸੀ ਕਿ ਬਲੈਕ ਡੇ ਮਨਾਇਆ ਜਾਏ, ਕਾਲਾ ਦਿਵਸ ਮਨਾਇਆ ਜਾਏ। ਅੱਜ ਅਸੀਂ ਉਸ ਕਾਲੇ ਦਿਵਸ ਦੇ ਵਿੱਚ ਸਾਰੇ ਵਕੀਲ ਭਰਾ ਇਕੱਠੇ ਹੋਏ ਹਾਂ। ਬੜੀ ਤ੍ਰਾਸਦੀ ਦੀ ਗੱਲ ਹੈ ਕਿ 400 ਸਾਡੇ ਭੈਣ ਭਰਾ, ਨੌਜਵਾਨ, ਬਜ਼ੁਰਗ ਸ਼ਹੀਦ ਹੋਏ ਨੇ ਉੱਥੇ, ਅਤੇ ਸਾਡੇ ਪ੍ਰਧਾਨ ਮੰਤਰੀ ਵੱਲੋਂ ਇੱਕ ਵੀ ਉਹਨਾਂ ਦੇ ਸ਼ਰਧਾਂਜਲੀ ਦੇ ਵਿੱਚ ਇੱਕ ਵੀ ਕੰਡੋਲੈਂਸ ਮੈਸੇਜ ਨਹੀਂ ਦਿੱਤਾ ਗਿਆ। ਵਿਚਾਰਧਾਰਾ ਦਾ ਫਰਕ ਹੋਣਾ ਇੱਕ ਅੱਡ ਗੱਲ ਆ, ਉਹਨਾਂ ਦੀਆਂ ਪੋਲਿਸੀਜ਼ ਦਾ ਇੱਕ ਅੱਡ ਗੱਲ ਹੈਗੀ ਆ। ਜਿੱਥੇ ਵੈਸਟਰਨ ਕੰਟਰੀਜ਼ ਨੇ, ਜਿਹੜੇ ਬੜੀਆਂ ਸਮਰਿੱਧ ਕੰਟਰੀਜ਼ ਨੇ, ਉਹਨਾਂ ਨੇ ਇਸ ਗੱਲ 'ਤੇ ਡਿਬੇਟ ਕੀਤੀ, ਉੱਥੇ ਸ਼ਰਧਾਂਜਲੀ ਦਿੱਤੀ। ਸਾਡੇ ਪ੍ਰਧਾਨ ਮੰਤਰੀ ਵੱਲੋਂ ਇਹਦੇ ਵਾਸਤੇ ਇੱਕ ਸ਼ਬਦ ਵੀ ਨਹੀਂ ਬੋਲਿਆ ਗਿਆ, ਜਿਹੜਾ ਬਹੁਤ ਨਿੰਦਣਯੋਗ ਹੈ। ਦੂਸਰੀ ਗੱਲ ਇਹ ਹੈ ਕਿ ਸਾਡੇ ਵਕੀਲ ਭਰਾ ਸਮੇਂ ਸਮੇਂ 'ਤੇ ਜਾ ਰਹੇ ਨੇ ਮੋਰਚੇ ਦੇ ਉੱਤੇ। ਸਭ ਮੋਰਚਾ ਬਹੁਤ ਚੜ੍ਹਦੀ ਕਲਾ ਦੇ ਵਿੱਚ ਹੈ। ਪਹਿਲਾਂ ਤਾਂ ਉਹਨਾਂ ਨੇ ਇਸ ਗੱਲ 'ਤੇ ਭੰਡਣ ਦੀ ਕੋਸ਼ਿਸ਼ ਕੀਤੀ ਕਿ ਇਹ ਇਕੱਲਾ ਸਿੱਖਾਂ ਦਾ ਹੈਗਾ, ਉੱਥੇ ਅੱਤਵਾਦੀ ਬੈਠੇ ਆ, ਜਦਕਿ ਉੱਥੇ ਦਿਨ ਦੀ ਸ਼ੁਰੂਆਤ ਮੁਸਲਿਮ ਕਲਾਮਾਂ ਨਾਲ, ਹਨੂੰਮਾਨ ਚਾਲੀਸਾ ਨਾਲ ਅਤੇ ਜਪਜੀ ਸਾਹਿਬ ਨਾਲ ਹੁੰਦੀ ਹੈ, ਅਤੇ ਜਦੋਂ ਸਮਾਪਤੀ ਹੁੰਦੀ ਹੈ ਉਹ ਵੀ ਇੱਦਾਂ ਹੀ ਮੁਸਲਮਾਨ ਸਮਾਜ ਦੇ ਕਲਾਮਾਂ ਦੇ ਨਾਲ, ਹਨੂੰਮਾਨ ਚਾਲੀਸਾ ਦੇ ਨਾਲ, ਰਾਜ ਸਾਹਿਬ ਦੇ ਪਾਠ ਨਾਲ ਹੁੰਦੀ ਹੈ। ਸੋ ਜੋ ਵੀ ਸਾਨੂੰ ਜਦੋਂ ਵੀ ਕਾਲ ਆਏਗੀ ਅਸੀਂ ਉਸ ਕਾਲ ਦਾ ਪੂਰਾ ਸਮਰਥਨ ਕਰਾਂਗੇ। ਸਾਡੇ ਵਕੀਲ ਭਰਾ ਜਾ ਰਹੇ ਨੇ, ਅਸੀਂ ਤਨ ਮਨ ਧਨ ਨਾਲ ਉਸ ਮੋਰਚੇ ਨਾਲ ਜੁੜੇ ਹਾਂ। ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਸਾਡੀ ਫਾਸਟ ਸਾਈਟਡਨੈਸ ਸਾਡੇ ਪ੍ਰਧਾਨ ਮੰਤਰੀ ਦੀ ਜਾਂ ਗੌਰਮੈਂਟ ਦੀ, ਕਿ ਜਦੋਂ ਵੈਕਸੀਨੇਸ਼ਨ ਦੀ ਲੋੜ ਸੀ ਉਦੋਂ ਬਾਅਦ ਭੇਜਤੀਆਂ, ਅੱਜ ਵੈਕਸੀਨੇਸ਼ਨ ਦੀ ਲੋੜ ਹੈ, ਵੈਕਸੀਨੇਸ਼ਨ ਮਿਲਦੀ ਨਹੀਂ ਪਈ, ਅਤੇ ਫੋਨ ਤੁਸੀਂ ਕਿਸੇ ਨੂੰ ਮਿਲਾਓ ਅਤੇ ਡੇਢ ਮਿੰਟ ਪਹਿਲਾਂ ਤੁਹਾਨੂੰ ਇਹ ਸੁਣਨਾ ਪੈਂਦਾ ਜੀ ਜਾ ਕੇ ਵੈਕਸੀਨੇਸ਼ਨ ਲਵਾ ਲਓ। ਸੋ ਇਹ ਜਿਹੜਾ ਅੰਦੋਲਨ ਹੈ ਇਹ ਸਾਰਿਆਂ ਦਾ ਸਾਂਝਾ ਅੰਦੋਲਨ ਹੈ। ਇਹ ਜੇ ਜਿੱਦਾਂ ਵੈਕਸੀਨੇਸ਼ਨ ਆਊਟ ਆਫ ਰੀਚ ਹੋਈ ਹੈ, ਉਵੇਂ ਹੀ ਇਹ ਫੂਡ ਗ੍ਰੇਨਸ ਵੀ ਆਊਟ ਆਫ ਰੀਚ